मुख्यमंत्री साहब निष्पक्ष ने, वो चाहते ने भी दोषियों सज़ा मिले जिन्होंने लखा 9-10 लाख बच्चे की जिंदगी शुरू करने की तबाह। जब हिमाचल से स्कैंडल होया, हिमाचल के मुख्यमंत्री ने CBI देती, हरियाणा ने भी देती, मुख्यमंत्री साहब की की मजबूरी है भी। पोस्ट मैट्रिक स्कॉलरशिप के मुद्दे नू लैके लगातार पंजाब की सियासत गर्म है अते आरोप लगे ने संबंधित मंत्री साधु सिंह धर्मसोत दे उत्ते। इस मुद्दे नू लैके लगातार विरोधी धिर साधु सिंह धर्मसोत का अस्तीफा मंग रहे ने ते नाल ही नाल CBI की जाँच भी मंग रहे ने। इस तो इलावा अगर गल करिए कांग्रेस के अपने सीनियर लीडर भी लगातार CBI की जाँच मंग रहे हैं। साढ़े नाल इत्थे शमशेर सिंह दुल्लो जी ने, जिन्होंने एक चिट्ठी लिखी है जिस चिट्ठी के उन्होंने CBI जाँच की मांग की है साढ़े नाल ने। दुल्लो साहब चिट्ठी एक बार फिर तो लिखी है, हालांकि पहला भी मुख्यमंत्री कैप्टन अमरिंदर सिंह नूं काफ़ी चिट्ठियां तुसीं लिखियां 6-6, 7-7 पेज दियां, उन्होंने बयान भी दिता कि तुहाडियां चिट्ठियां पढ़ दे, लेकिन एक बार फिर तो छोटी चिट्ठी है, छोटी है लेकिन घट पेजां दी है, लेकिन ये लिखा बहुत कुछ है। तुसीं तुहानूं लगता है कि इस चिट्ठी नूं लैके कैप्टन अमरिंदर सिंह सीरीयस होणगे अते एक्शन करनगे? जदों मन च पाला होवे ना किसे इंसान च, फिर वो यही आवाज इहदा इस तरह ही जवाब देगा, क्योंकि दाल च को काला काला है। ये जिहड़ा स्कैम होया है ये एक बंदे का स्कैम नहीं है, इस बहुत सारे लोग इनवॉल्व हो। जिहड़ा स्कैम लंगा होया ये तो जनवरी च पैसे आए ने, हुण अगस्त है, ये 6 महीनों के स्कैम सामने आया 64 करोड़ 50 करोड़ 19 लाख का, 309 करोड़ रुपया पैसा मिलया, ये तो 6 महीनों का। मैं तो मुख्यमंत्री साहब तो पहली मीटिंग 2017 च हुई, अकाली रिजम दे विच स्कैम होया है ये, शुरुआत पंजाब दे विच जिहड़ा शुरू कास्ट बच्चों की जिंदगी की तबाह करन की शुरुआत ये अकाली BJP सरकार तो शुरू हुई है, 12 तो लैके 2017 तक, 2017 तो लैके हुण तक। और 3 मार्च 2018 एक कैग की रिपोर्ट आई है, जिहड़ा कैग ने ऑडिट भी किया, कैग ने एग्जामिन किया, उस अकाली सरकार नूं भी ते मौजूदा सरकार नूं कैग की रिपोर्ट ने निशाना बनाया भी हाँ कपड़ा होया है। मेरे अपने लैटर च मैं मैंशन है, इत्थे तक कि पंजाब की जिहड़ी पार्लियामेंट की स्टैंडिंग कमेटी है लोक सभा राज सभा की, उहदे च शुरू कास्ट स्टैंडिंग कमेटी च भी जो SC ST दियां डिमांड आईयां उहदे च भी मैंशन किया गया 3 मार्च 2020 नूं कि पंजाब दे विच स्कैम होया है। ईवन इस तों इलावा मेरा 1/3/2019 नूं क्वेश्चन सीगा लग्गिया राज सभा च, और राज सभा च जिहड़ा मंत्री कंसर्न उहदा जवाब दित्ता उहने कि असीं कहा भी पैसे क्यों रोके ने जिन शुरू कास्ट बच्चों के, क्योंकि इन्होंने यूटिलाइज सर्टिफिकेट ही नहीं भेजे पिछले सालों के 6-7 सालों के अकाली राज तो लैके हुण तक वो नहीं भेजे। और यह भी मनिया गया भी स्कैम होया, उन्हें अपने जवाब से कहा स्कैम होया, मैं क्या जे स्कैम होया तुसीं इहदे खिलाफ़ कार्रवाई क्यों नहीं करते? वो कहते पैसे असीं पंजाब नूं भेजदे, सरकार कंपीटेंट है, जे सरकार नहीं करेगी फिर असीं करांगे। इसलिए सरकार जिहड़ी है ये मैं समझदा भी सरकार दे विच कुछ लोगों की मिली भगत है, ये जिहड़े स्कैम होंदे ने ये आम साधारण बंदे बस नहीं होता, और एड्डा बड़ा ये 64 करोड़ 19 लाख का हो गया, 8-9 साल कितना होया होगा 800-900 करोड़, 500 करोड़ तो कह कह रहे हैं 18 के 3 साल इन्हों हो गया। इस करके सरकार की मिली भगत कई ऑफिसर कई सरकार चलाने वाले ठीक है, मैं महकमा सोशल जस्टिस है, सोशल जस्टिस के अलावा ये सरकार जिहड़े सुपरवाइज करते हैं जिहड़े देखते हैं प्रिंसीपल सैकटरी चीफ सैकटरी बैठा होर बैठे ने ये की करते हैं, फिर इन्हों का की रोल है? और ओवरऑल आल इन आल जिहड़ा मुख्यमंत्री हुंदा हर महकमे का जिहड़े लैवल दियां बदलियां तो लैके ये मुख्यमंत्री को फाइलां जांदियां ने आम, क्योंकि मैं भी मिनिस्टर रहा मैनू पता,
ਇਹਦਾ ਥੱਲੇ ਤਹਿਸੀਲ ਲੈਵਲ ਦੀਆਂ ਬਦਲੀਆਂ ਬੁਦਲੀਆਂ ਇਹ ਛੋਟੇ ਮੋਟੇ ਕੰਮ ਹੈ, ਇਹ ਤਾਂ ਸਾਰੇ ਉੱਪਰੋਂ ਹੀ ਹੁੰਦੇ ਨੇ। ਇਸ ਕਰਕੇ ਇਹ 'ਚ ਬਹੁਤ ਬੰਦੇ ਚਾਹੇ ਔਫਿਸਰ ਹੋਣ ਚਾਹੇ ਪੋਲੀਟੀਕਲ ਲੋਕ ਹੈ, ਅਗਰ ਮੁੱਖ ਮੰਤਰੀ ਸਾਹਿਬ ਇਮਾਨਦਾਰ ਨੇ ਫੇਅਰ ਨੇ ਚਾਹੁੰਦੇ ਨੇ ਵੀ ਦੋਸ਼ੀਆਂ ਨੂੰ ਸਜ਼ਾ ਮਿਲੇ, ਜਿਵੇਂ ਅੱਜ ਕਿਹਾ ਕਿ ਬਖਸ਼ਾਂਗੇ ਨਹੀਂ ਕਿਹਾ ਉਹਨਾਂ ਨੇ, ਜੇ ਨੀ ਸਾਫ ਹੈ ਫਿਰ CBI ਨੂੰ ਚਲੀ ਜਾਵੇ ਇਨਕੁਆਇਰੀ। ਦੁੱਲੋ ਸਾਹਿਬ ਸਿੱਧਾ ਇਸ਼ਾਰਾ ਤੁਹਾਡਾ ਵੱਡੀ ਕੁਰਸੀ ਵੱਲ ਹੈ ਕਿ ਕੈਪਟਨ ਅਮਰਿੰਦਰ ਸਿੰਘ ਖੁਦ ਇਨਵੋਲਵ ਨੇ, ਉਹਨਾਂ ਦੀ ਛੱਤਰ ਸ਼ਾਇਦ CBI ਘਟਾਲਾ ਗੱਲ ਹੈ। ਜੇ ਮੰਤਰੀ ਜੇ ਮੁੱਖ ਮੰਤਰੀ ਸਾਹਿਬ ਨੂੰ ਨਿਸ਼ਪਕਸ਼ ਨੇ, ਉਹ ਚਾਹੁੰਦੇ ਨੇ ਵੀ ਦੋਸ਼ੀਆਂ ਨੂੰ ਸਜ਼ਾ ਮਿਲੇ, ਜਿਨ੍ਹਾਂ ਨੇ ਲੱਖਾਂ 9-10 ਲੱਖ ਬੱਚੇ ਦੀ ਜ਼ਿੰਦਗੀ ਸ਼ੁਰੂ ਕਾਸ਼ਟਾਂ ਦੀ ਤਬਾਹ ਕੀਤੀ ਹੈ। ਜਦੋਂ ਹਿਮਾਚਲ 'ਚ ਸਕੈਂਡਲ ਹੋਇਆ, ਹਿਮਾਚਲ ਦੇ ਮੁੱਖ ਮੰਤਰੀ ਨੇ CBI ਨੂੰ ਦੇ ਦਿੱਤੀ, ਹਿਮਾਚਲ ਹਰਿਆਣੇ ਨੇ ਵੀ ਦੇ ਦਿੱਤੀ। ਇਹ ਜਿਹੜਾ ਸਕੈਂਡਲ ਹੋਇਆ ਪੰਜਾਬ 'ਚ ਨਹੀਂ ਹੋਇਆ, ਇਹ ਕੰਟਰੀ 'ਚ ਹੋਰ ਜਗ੍ਹਾ ਵੀ ਹੋਇਆ, ਪਰ ਉਹਨਾਂ ਨੇ ਇਨਕੁਆਇਰੀਆਂ ਦਿੱਤੀਆਂ। ਮੁੱਖ ਮੰਤਰੀ ਸਾਹਿਬ ਦੀ ਕੀ ਮਜਬੂਰੀ ਹੈ ਵੀ ਜੇ ਸਾਫ਼ ਨੇ, ਨੀਅਤ ਸਾਫ਼ ਹੈ, ਜੇ ਚਾਹੁੰਦੇ ਨੇ ਸਜ਼ਾ ਦਿੱਤੀ ਜਾਵੇ ਤਾਂ ਆਪਣੇ ਇੱਕ ਚੀਫ ਸੈਕਟਰੀ ਤੋਂ ਕਿਉਂ ਕਰਾਉਂਦੇ ਨੇ ਜਿਹੜਾ ਹੈਂਡ ਪਿੱਕ ਹੈ। ਜੇ ਫੇਰ ਨੇ ਤੇ ਚਾਹੁੰਦੇ ਨੇ ਤਾਂ ਹਾਈਕੋਰਟ ਦੇ ਜੱਜ ਜਾਂ CBI ਨੂੰ ਦੇ ਦੇਣ, ਕੀ ਇਤਰਾਜ ਹੈ ਇਹਨਾਂ ਨੂੰ? ਜਾਂਚ ਦੀ ਪਹਿਲੀ ਰਿਪੋਰਟ ਤਾਂ ਚੀਫ ਸੈਕਟਰੀ ਨੂੰ ਸੌਂਪੀ ਗਈ ਸੀ, ਉਹ ਤੋਂ ਫਿਰ ਤੋਂ ਜਾਂਚ ਕੈਪਟਨ ਸਾਹਿਬ ਨੇ ਦੇਖੋ ਪਹਿਲਾਂ ਅਡੀਸ਼ਨਲ ਚੀਫ ਸੈਕਟਰੀ ਨੇ ਕੀਤੀ, ਇਹ ਤਾਂ ਇਹਨੂੰ ਵਾਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਸਮਝਦਾ। ਜੇ ਫੇਰ ਨੇ ਜੇ ਚਾਹੁੰਦੇ ਨੇ ਮਨ 'ਚ ਨੀਂਹ ਸਾਫ਼ ਹੈ ਫਿਰ ਇਹਨਾਂ ਨੂੰ ਕੀ ਇਤਰਾਜ਼ ਹੈ? ਜਦੋਂ ਗੁਆਂਢੀ ਸਟੇਟਾਂ ਨੇ ਮੁੱਖ ਮੰਤਰੀਆਂ ਨੇ ਦੇ ਦਿੱਤੀ, ਇਹਨਾਂ ਨੂੰ ਕੀ ਇਤਰਾਜ਼ ਹੈ? ਫਿਰ ਦਾਲ 'ਚ ਕਾਲਾ ਕੁਛ ਲੱਗਦਾ ਕਿਉਂ ਨਹੀਂ? ਜਾਂ ਸ਼ੈਲਟਰ ਦੇਣਾ ਚਾਹੁੰਦੇ ਨੇ ਸਕੈਮ ਕਰਨ ਵਾਲਿਆਂ ਨੂੰ? ਕਿਉਂਕਿ ਇਹ ਅਫਸਰ ਤਾਂ ਜਿਹੋ ਜਿਹੇ ਅੱਜ ਕੱਲ੍ਹ IAS ਅਫਸਰਾਂ ਦਾ ਅਸੀਂ ਦੇਖਦੇ ਹੀ ਹਾਂ, ਕਿਉਂਕਿ ਇਹ ਵੀ ਹੈਂਡ ਪਿੱਕ ਅਫਸਰ ਹੈ। ਅਫਸਰਾਂ ਨੂੰ ਚੰਗੀ ਸੀਟ ਮਿਲ ਜਾਵੇ, ਚੰਗੀ ਜਗ੍ਹਾ ਲਾ ਦੇਣ, ਉਹ ਜੋ ਜਾਇਜ਼ ਨਜਾਇਜ਼ ਕਰੀ ਜਾਂਦੇ ਨੇ। ਆ 15 IAS ਅਫਸਰ ਜਿਹੜੇ ਰਿਟਾਇਰ ਹੋਏ ਨੇ ਉਹਨਾਂ ਨੂੰ ਲਾ ਤਾ ਪੰਜਾਬ ਦਿਆਂ ਨੂੰ, ਤਨਖਾਹ ਦੇਣ ਨੂੰ ਪੈਸੇ ਨਹੀਂ ਹੈ, ਫਾਈਨੈਂਸ਼ੀਅਲ ਪੋਜੀਸ਼ਨ ਡਾਊਨ ਹੈ। ਸਰਕਾਰ ਦੀ ਮਾਲੀ ਹਾਲਤ ਵੱਲ ਵੀ ਧਿਆਨ ਦੇ ਕੇ, ਮੇਰਾ ਮਤਲਬ ਇਹ ਹੈ ਕਿ ਪ੍ਰਲੋਭਨ IAS ਨੂੰ ਉਹਨਾਂ ਨੂੰ ਵੀ ਚਾਹੀਦਾ, ਉਹ ਕੌਨਸਟੀਟਿਊਸ਼ਨ ਦੀ ਉਹਨਾਂ ਨੇ ਸਹੁੰ ਚੁੱਕੀ ਹੈ, ਇਮਾਨਦਾਰੀ ਨਾਲ ਕੰਮ ਕਰਨ, ਟੂਲ ਬਣ ਕੇ ਨਾ ਕੰਮ, ਜਿਹੜੇ ਟੂਲ ਬਣ ਕੇ ਕੰਮ ਕਰਦੇ ਨੇ ਕਦੇ ਨਾ ਕਦੇ ਖਸਾ ਕਰਦੇ ਨੇ, ਖਾਂਦੇ ਨੇ, ਕਾਫੀ ਜੇਲ੍ਹ 'ਚ ਵੀ ਚਲੇ ਗਏ ਨੇ ਜਿਹੜੇ ਟੂਲ ਬਣ ਕੇ ਅਫਸਰ, ਚਾਹੇ ਉਹ IPS ਹੈ ਚਾਹੇ IAS ਹੈ, ਜੇਲ੍ਹ ਦਾ ਵੀ ਦਰਵਾਜ਼ਾ ਦੇਖਦੇ ਨੇ ਕਈ, ਬਾਅਦ 'ਚ ਪਛਤਾਉਂਦੇ ਨੇ। ਦੁੱਲੋ ਸਾਹਿਬ ਇਸ ਤਰ੍ਹਾਂ ਦੀਆਂ ਖਬਰਾਂ ਪਹਿਲਾਂ ਵੀ ਬਣ ਬਾਹਰ ਆਉਂਦੀਆਂ ਨੇ ਕਿ ਜਿਹੜੇ ਬੱਚੇ ਹੈ ਹੀ ਨਹੀਂ ਸ਼ਡਿਊਲ ਕਾਸਟ ਉਹਨਾਂ ਦੇ ਨਾਮ 'ਤੇ ਫਰਜ਼ੀ ਜਿਹੜੇ ਐਡਮਿਸ਼ਨਾਂ ਕੀਤੀਆਂ ਗਈਆਂ, ਫਿਰ ਉਹਨਾਂ ਦੇ ਜਿਹੜੋ ਸਕਾਲਰਸ਼ਿਪ ਦੇ ਪੈਸੇ ਖਾਧੇ ਗਏ, ਇਸ ਤਰੀਕੇ ਤੋਂ ਲੱਗਦਾ ਕਿ ਦਲਿਤ ਬੱਚਿਆਂ ਦੇ ਨਾਮ ਘੁਟਾਲਿਆਂ ਲਈ ਹੀ ਯੂਜ਼ ਕੀਤੇ ਜਾਣੇ ਸ਼ੁਰੂ ਕਰ ਦਿੱਤੇ ਨੇ ਸਿਆਸਤਦਾਨਾਂ ਨੇ, ਘੁਟਾਲੇ ਕਰਨ ਵਾਸਤੇ ਹੀ ਦਲਿਤ ਬੱਚਿਆਂ ਦੇ ਨਾਮ ਯੂਜ਼ ਕੀਤੇ? ਦੇਖੋ ਜੇ IAS ਅਫਸਰ, ਮਾਫ਼ ਕਰਨਾ, ਜੇ ਇਮਾਨਦਾਰ ਹੋਣ, ਸਿਹਰਤ ਹੋਣ, ਆਪਣੇ ਵਫ਼ਾਦਾਰ ਹੋਣ, ਸਰਕਾਰ ਪ੍ਰਤੀ, ਇੰਡੀਵਿਜੁਅਲ ਪ੍ਰਤੀ ਵਫ਼ਾਦਾਰ ਨਾ ਹੋਣ, ਸਰਕਾਰ ਪ੍ਰਤੀ, ਫਿਰ ਇਹ ਕਪੜੇ ਹੀ ਨਹੀਂ ਹੋ ਸਕਦੇ। ਉਹ ਆਪਣੀ ਆਊਟ ਆਫ ਵੇ ਪ੍ਰਮੋਸ਼ਨਾਂ ਲੈਣ ਲਈ, ਔਰ ਉਹ ਇਹ 'ਚ ਇਕੱਲੇ ਪੋਲੀਟੀਸ਼ੀਅਨ ਨਹੀਂ ਹੱਥ ਲੰਘਦੇ, ਇਹ ਅਫਸਰ ਵੀ ਲੰਘਦੇ ਨੇ, ਉਹਨਾਂ ਦਾ ਵੀ ਮੂੰਹ ਮਿੱਠਾ ਹੋ ਜਾਂਦਾ, ਐਸੀ ਗੱਲ ਨਹੀਂ ਹੈ, ਕੌੜਾ ਵੀ ਹੋ ਜਾਂਦਾ, ਮਿੱਠਾ ਵੀ ਹੋ ਜਾਂਦਾ। ਇਸ ਤੋਂ ਪਹਿਲਾਂ ਤੁਸੀਂ ਵੀ ਆਵਾਜ਼ ਚੱਕਦੇ ਰਹੇ ਹੋ ਕਈ ਮੁੱਦਿਆਂ ਨੂੰ ਲੈ ਕੇ, ਚਾਹੇ ਸ਼ਰਾਬ ਕਾਂਡ ਹੋ ਗਏ ਜਾਂ ਹੋਰ ਬਹੁਤ ਸਾਰੇ ਮੁੱਦੇ ਹੋ ਗਏ, ਪ੍ਰਤਾਪ ਸਿੰਘ ਬਾਜਵਾ ਵੀ ਲਗਾਤਾਰ ਸਵਾਲ ਚੱਕਦੇ ਰਹੇ ਨੇ ਸਰਕਾਰ ਦੇ ਉੱਤੇ, ਕੀ ਲੱਗਦਾ ਕਿ ਸਰਕਾਰ ਸੀਰੀਅਸ ਹੀ ਨਹੀਂ ਲੈਂਦੀ ਤੁਹਾਡੀ ਗੱਲ ਨੂੰ? ਜੋ ਤੁਸੀਂ ਕਹਿੰਦੇ ਹੋ ਨਕਾਰ ਦਿੰਦੇ ਆ, ਕੈਪਟਨ ਸਾਹਿਬ ਸਿੱਧੇ ਦੋ ਟੁੱਕ ਜਵਾਬ ਦੇ ਦਿੰਦੇ। ਅਗਰ ਗੱਲ ਕਰੀਏ 2-3 ਦਿਨ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਜੀ ਨੇ ਇਹ ਗੱਲ ਚੱਕੀ ਸੀਗੀ ਤਾਂ ਉਹਨਾਂ ਨੂੰ 2 ਟੁੱਕ ਜਵਾਬ ਦੇ ਦਿੱਤੇ। ਇਹੀ ਤਾਂ ਅਫਸੋਸ ਦੀ ਗੱਲ ਹੈ ਕਿ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਚੰਗਾ ਹੁੰਦਾ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਮੈਂ 22 'ਚ ਫੇਰ ਕੋਸ਼ਿਸ਼ ਕਰਾਂਗਾ। ਜੇ ਐਂ ਪਰਦੇ ਪਾਉਣੇ ਹੈ, ਜਿਵੇਂ ਅਕਾਲੀਆਂ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ, ਤਾਂ ਸਾਡੇ ਵਾਲੇ ਵੀ ਤਿਆਰ ਰਹਿਣ। ਜੇ ਇਹੀ ਤਰ੍ਹਾਂ ਮਾਫੀਆ ਚੱਲਦਾ ਰਿਹਾ, ਇਸੇ ਤਰ੍ਹਾਂ ਸਕੈਮ ਸਕਾਲਰਸ਼ਿਪ ਦੇ, ਪੰਜਾਬ ਦੇ ਸ਼ਡਿਊਲ ਕਾਸਟਾਂ ਨੇ 17 ਦੀ ਸਰਕਾਰ ਬਣਾਈ ਹੈ, ਮੈਜੋਰਟੀ ਇਹ ਜਿਹੜੀਆਂ ਸੀਟਾਂ ਆਈਆਂ 41% ਪੰਜਾਬ 'ਚ ਸ਼ਡਿਊਲ ਕਾਸਟ ਨੇ, ਜਿਨ੍ਹਾਂ ਨੇ ਵੋਟਾਂ ਪਾਈਆਂ ਜ਼ਿਆਦਾ, ਔਰ ਉਹ ਸੋਚਣਗੇ ਅੱਜ ਪੰਜਾਬ ਦੇ ਹਰ ਕਸਬੇ ਦੇ ਵਿੱਚ ਮੁਜ਼ਾਹਰੇ ਹੋ ਰਹੇ ਨੇ, ਧਰਨੇ ਹੋ ਰਹੇ ਨੇ ਸਰਕਾਰ ਦੇ ਖਿਲਾਫ਼, ਸਕਾਲਰਸ਼ਿਪ ਦੇ ਕਪੜੇ ਦੇ। ਇਸ ਲਈ ਸਰਕਾਰ ਨੂੰ ਇੱਕ ਤਰ੍ਹਾਂ ਦੀ ਵਾਰਨਿੰਗ ਹੈ ਲੋਕਾਂ ਦੀ।
ਤੁਸੀਂ 2022 ਦੀ ਗੱਲ ਕਰ ਲਈ, ਇਸੇ 'ਤੇ ਵੀ ਆਪਾਂ ਗੱਲ ਕਰ ਲੈਂਦੇ ਹਾਂ, ਇਲੈਕਸ਼ਨ ਹੋਣਗੇ 2022 'ਚ, ਤੁਹਾਨੂੰ ਲੱਗਦਾ ਕਿ ਪੰਜਾਬ ਦਾ ਨੇਤਰਤਵ ਦਾ ਚਿਹਰਾ ਬਦਲਣ ਦੀ ਲੋੜ ਹੈਗੀ ਕਾਂਗਰਸ ਲਈ 2022 ਦੇ ਇਲੈਕਸ਼ਨ ਲਈ? ਅਗਰ ਕੈਪਟਨ ਅਮਰਿੰਦਰ ਸਿੰਘ ਦੇ ਨਾਮ 'ਤੇ ਇਲੈਕਸ਼ਨ ਲੜੇ ਜਾਂਦੇ ਆ, ਤੁਸੀਂ ਕਹਿੰਦੇ ਹੋ ਕਿ ਜਿੱਤ ਨਹੀਂ ਸਕਦੇ ਅਗਰ ਇਸੇ ਤਰੀਕੇ ਨਾਲ ਘੁਟਾਲੇ ਹੋਏ, ਤੁਹਾਨੂੰ ਲੱਗਦਾ ਕਿ ਚਿਹਰਾ ਬਦਲਣ ਦੀ ਲੋੜ ਹੈਗੀ? ਗੱਲ ਇਹ ਵੀ ਅਕਾਲੀਆਂ ਦੀ ਸਰਕਾਰ ਕਿਉਂ ਲੋਕਾਂ ਨੇ ਅਕਾਲੀਆਂ ਨੂੰ ਕਿਉਂਕਿ ਬਦਨਾਮ ਹੋ ਗਏ ਅਤੇ ਮਾਫੀਆ ਸਰਕਾਰ ਕਹਿਣ ਲੱਗ ਗਈ, ਉਹੀ ਕੰਮ ਅਸੀਂ ਕਰਨ ਲੱਗ ਗਏ ਅਤੇ ਲੋਕ ਮਾਫ਼ ਕਰਨਗੇ? ਇਸ ਲਈ ਸਾਨੂੰ ਮਾਹੌਲ ਪੈਦਾ ਕਰਨ ਦੀ ਜ਼ਰੂਰਤ ਹੈ ਉਹੋ ਜਿਹਾ, ਜੇ 22 'ਚ ਆਉਣਾ ਹੈ। ਕਾਂਗਰਸ ਦਾ ਗ੍ਰਾਫ ਥੱਲੇ ਜਾ ਰਿਹਾ, ਵਰਕਰ ਡਿਮੋਰਲਾਈਜ ਹੈ, ਉੱਧਰ ਮਾਫੀਆ ਸਰਗਰਮ ਹੈ, ਚਾਹੇ ਰੇਲ ਮਾਫੀਆ, ਰੇਤ ਮਾਫੀਆ, ਲੀਕਰ ਮਾਫੀਆ। ਹੁਣ ਤੁਸੀਂ ਦੇਖੋ, 9 ਡਿਸਟਿਲਰੀਆਂ ਗੈਰ ਕਾਨੂੰਨੀ ਫੜੀਆਂ, 124-125 ਬੰਦੇ ਮਰ ਗਏ, ਉਹ ਵੀ 90% ਸ਼ਡਿਊਲ ਕਾਸਟ, ਬਾਕੀ ਜੱਟ ਭਰਾ ਮਰੇ ਨੇ। ਔਰ ਮੇਰਾ ਚਿਹਰੇ ਬਦਲਣ ਨੂੰ ਚਿਹਰਾ ਬਦਲਣ ਦੀ ਲੋੜ ਹੈਗੀ ਇੱਥੋਂ ਲੱਗਦਾ? ਦੇਖੋ ਹਾਈਕਮਾਂਡ ਨੂੰ ਸੋਚਣ, ਹਾਈਕਮਾਂਡ ਮੈਂ ਸਮਝਦਾ ਵੀ ਹਾਈਕਮਾਂਡ ਇੰਟਰਵੀਨ ਕਰਦੀ ਹੋਊਗੀ, ਜਿਵੇਂ ਸਾਡੀਆਂ ਚਿੱਠੀਆਂ ਦਾ ਜਵਾਬ ਦਿੰਦੇ ਨੇ CM ਸਾਹਿਬ ਕਾ, ਮੈਂ ਤਾਂ ਦੇਖਦਾ ਹੀ ਨਹੀਂ। ਉਹ ਹਾਈਕਮਾਂਡ ਨੂੰ ਵੀ, ਕਿਉਂਕਿ ਤਾਰਾਂ ਹੋਰ ਪਾਸੇ ਵੀ ਜੁੜ ਸਕਦੀਆਂ ਆਪਣੀ ਸਰਕਾਰ ਬਚਾਉਣ ਲਈ, ਕਿਉਂਕਿ ਸਕੈਮ ਇੰਨੇ ਹੋ ਗਏ, ਇੰਨਾ ਕੁਛ ਹੋ ਗਿਆ, ਤਾਰਾਂ ਦੂਏ ਪਾਸੇ ਵੀ ਜੁੜ ਸਕਦੀਆਂ, ਸਰਕਾਰ ਤੋਂ ਵੀ ਪ੍ਰੋਟੈਕਸ਼ਨ ਲਈ ਜਾ ਸਕਦੀ ਹੈ। ਜਿਹੜੇ ਸਾਨੂੰ ਕਹਿੰਦੇ ਹੈ ਕਿ ਦੂਸਰੀ ਪਾਰਟੀ ਨਾਲ ਮਿਲਣ ਦੀ ਗੱਲ ਚੱਲਦੀ ਹੈ, ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਦੇਣ ਵੀ ਕਿੰਨੀਆਂ ਪਾਰਟੀਆਂ ਬਦਲ ਕੇ ਆਏ ਨੇ, ਹੈ ਉਹਨਾਂ ਦੀਆਂ ਤਾਰਾਂ ਕਿਹਦੇ ਨਾਲ ਜੁੜੀਆਂ ਹੋਈਆਂ, ਪੰਜਾਬ ਦੇ ਲੋਕ ਜਾਣਦੇ ਨੇ। ਸਵਾਲ ਫਿਰ ਮੇਰਾ ਉੱਥੇ ਹੀ ਹੈ ਕਿ ਚਿਹਰਾ ਬਦਲਣ ਦੀ ਲੋੜ ਨਹੀਂ ਹੈਗੀ ਤੁਹਾਨੂੰ ਲੱਗਦਾ? ਜੇ ਹੈਗੀ ਆ ਤਾਂ ਕਿਹੜਾ ਪੰਜਾਬ ਦਾ ਐਸਾ ਚਿਹਰਾ ਹੈਗਾ ਜਿਹੜਾ ਨੁਮਾਇੰਦਗੀ ਕਰ ਸਕਦਾ ਤੁਹਾਡੇ ਅਕੋਰਡਿੰਗ, ਕਿਉਂਕਿ ਪੁਰਾਣੇ ਤੁਸੀਂ ਪ੍ਰਧਾਨ ਹਾਈਕਮਾਂਡ ਨੂੰ ਕਹਿਤਾ ਪੰਜਾਬ ਨੂੰ ਸੰਭਾਲੋ, ਪੰਜਾਬ ਦੀ, ਪੰਜਾਬ ਦਾ ਜਿਹੜਾ ਗ੍ਰਾਫ ਹੈ ਪਾਰਟੀ ਦਾ ਗਿਰਦਾ ਜਾ ਰਿਹਾ, ਕਾਂਗਰਸ ਦਾ ਵਰਕਰ ਡਿਮੋਰਲਾਈਜ ਹੈ, ਟ੍ਰੈਡੀਸ਼ਨਲ ਵਰਕਰ ਖੁੱਡੇ ਲਾਤਾ, ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ, ਮਾਫੀਆ ਲੋਕ ਆ ਗਏ ਨੇ, ਪ੍ਰੋਫੈਸ਼ਨਲ ਲੋਕ ਮਿਲੀਟੈਂਟ ਟਿਕਟਾਂ ਲੈ ਗਏ, ਕੁਰਬਾਨੀਆਂ ਕਰਨ ਵਾਲੇ ਘਰ ਬਹਿ ਗਏ, ਹੈ ਜੀ ਪ੍ਰੋਫੈਸ਼ਨਲ ਲੋਕ ਪੈਸਾ ਕਮਾਉਣ ਵਾਲੇ ਅੱਗੇ ਆ ਗਏ। ਇਹਨੇ ਸ਼ਮਸ਼ੇਰ ਸਿੰਘ ਦੁੱਲੋ ਜੀ ਕਿ ਸਿੱਧੇ ਤੌਰ 'ਤੇ ਆਰੋਪ ਆਪਣੀ ਸਰਕਾਰ ਦੇ ਉੱਤੇ ਇੱਕ ਵਾਰ ਫਿਰ ਤੋਂ ਲਗਾ ਰਹੇ ਨੇ ਅਤੇ ਫਿਰ ਤੋਂ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਘੁਟਾਲੇ ਹੋ ਗਏ, ਇਹ ਜਾਂਚ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਨੂੰ ਲੈ ਕੇ ਹੈ, ਇਹ CBI ਤੋਂ ਜਾਂਚ ਹੋਣੀ ਚਾਹੀਦੀ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਇਸ ਪੂਰੇ ਮਸਲੇ ਦੇ ਉੱਤੇ ਕੀ ਪ੍ਰਤੀਕਿਰਿਆ ਦਿੰਦੇ ਨੇ, ਕਿਸ ਤਰੀਕੇ ਨਾਲ ਰਿਐਕਟ ਕਰਦੇ ਨੇ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਦੀਪਕ ਦਿਨਾਰ ਰਵਿੰਦਰ ਸਿੰਘ, ਦੈਨਿਕ ਸਵੇਰਾ TV, ਚੰਡੀਗੜ੍ਹ। ਆਲ ਵਰਲਡ ਓਪਨ ਚੈਲੰਜ 17 ਟਾਈਮ ਗੋਲਡ ਮੈਡਲਿਸਟ ਮੀਆਂ ਰਫੀਕ ਮੁਹੰਮਦ, ਪੰਡਿਤ ਮੌਲਵੀ ਬੇਗਮ ਤਾਂਤਰਿਕ, ਇਹਨਾਂ ਚੋਰਾ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ 'ਚ ਅਨਬਨ, ਵਿਦੇਸ਼ 'ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ। ਫ੍ਰੀ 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 ਮੀਆਂ ਰਫੀਕ ਮੁਹੰਮਦ, ਮੋਬਾਈਲ 84-374-94-647, 84-374-94-648। ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਦੇ ਲਈ ਹੁਣੇ ਡਾਊਨਲੋਡ ਕਰੋ ਨੰਬਰ 1 ਨਿਊਜ਼ ਐਪ ਦੈਨਿਕ ਸਵੇਰਾ ਟਾਈਮਸ।